ਪਾਪਾ ਜੀ ਮਿੱਟੀ ਕਦੋਂ ਪੜਦੇ ਆ? ਇਹ ਉਹ ਬੀਜਣ ਤੋਂ ਪਹਿਲਾਂ ਫਿਰ ਪੱਟਣਾ ਪੈਂਦਾ, ਨਹੀਂ ਪੱਟਾਂਗੇ ਫਿਰ ਜਿਹੜਾ ਫਾਲਤੂ ਦਾ ਘਾਹ ਹੋਊਗਾ ਵਿੱਚ ਉੱਗਿਆ। ਪਰ ਬੀਜ ਬੀਜਣ ਤੋਂ ਪਹਿਲਾਂ ਖੇਤੀ ਦੀ ਗੋਡ ਗੜਾਈ ਕਰਨੀ ਬਹੁਤ ਜ਼ਰੂਰੀ ਹੈ। ਇਸੇ ਤਰ੍ਹਾਂ ਸਾਡੇ ਦਿਮਾਗ ਦੀ ਗੋਡ ਗੜਾਈ ਵੀ ਕਰਨੀ ਪੈਂਦੀ ਹੈ। ਦਿਮਾਗ ਦੀ ਗੋਡ ਗੜਾਈ ਕੀਤੀ ਕਿਤੇ? ਨਹੀਂ ਹੈ, ਨਹੀਂ ਕੀਤੀ। ਜੇ ਦਿਮਾਗ ਦੇ ਵਿੱਚ ਸਹੀ ਬੀਜ ਨਹੀਂ ਬੀਜਾਂਗੇ ਫਿਰ ਕੀ ਉੱਗਿਆ ਦਿਮਾਗ ਦੇ ਵਿੱਚ? ਘਾਹ। ਘਾਹ ਨਹੀਂ, ਤੇਰੇ ਦਿਮਾਗ ਦਾ ਸ਼ੋਟ ਉੱਗੇ ਹੁੰਦੇ ਆ। ਕਾਹਦੇ ਕਾਹਦੇ ਸ਼ੋਟ ਉੱਗਦੇ ਪਤਾ? ਕਿਸੇ ਵੀ ਚੀਜ਼ ਤੋਂ ਵਧੀਆ ਬੀਜ ਬੀਜਣਾ ਬਹੁਤ ਜ਼ਰੂਰੀ ਹੈ। ਜਿਵੇਂ ਗੁਰਬਾਣੀ ਪੜ੍ਹਦੇ ਹਾਂ ਤਾਂ ਮੂਲ ਮੰਤਰ ਜਾਂ ਫਿਰ ਉਹਨੂੰ ਬੀਜ ਮੰਤਰ ਵੀ ਕਿਹਾ ਜਾਂਦਾ। ਗੁਰੂ ਗ੍ਰੰਥ ਸਾਹਿਬ ਪੜ੍ਹਨ ਤੋਂ ਪਹਿਲਾਂ ਕਾਹਦਾ ਪਾਠ ਕਰਨਾ ਚਾਹੀਦਾ? ਬੀਜ ਮੰਤਰ। ਕੀ ਕਹਿੰਦੇ ਆ ਮੂਲ ਮੰਤਰ ਨੂੰ? ਕੀ ਕਹਿੰਦੇ ਆ? ਬੀਜ ਮੰਤਰ ਵੀ ਕਹਿੰਦੇ ਆ। ਇਸੇ ਤਰ੍ਹਾਂ ਕਿਸੇ ਚੀਜ਼ ਨੂੰ ਸ਼ੁੱਧ ਬੀਜ ਬਜਾਈ ਖੇਤੀ ਕਰਨ ਵਾਸਤੇ ਉਹ ਚੀਜ਼ ਦੀ ਗੋਡ ਗੜਾਈ ਕਰਨੀ ਬਹੁਤ ਜ਼ਰੂਰੀ ਹੈ। ਅਰੇ ਜੇ ਆਪਾਂ ਘਾਹ ਕੱਢੀ ਜਾਂਦੇ ਹਾਂ ਇਹ ਨਹੀਂ ਕੱਢਾਂਗੇ ਫਿਰ ਜਿਹੜੇ ਕੋਈ ਹੋਰ ਆਪਾਂ ਬੀਜ ਬੀਜਾਂਗੇ ਇਹਨੇ ਉਹਨੂੰ ਸਹੀ ਢੰਗ ਦੇ ਨਾਲ ਹੋਣ ਨਹੀਂ ਦੇਣਾ। ਠੀਕ ਆ, ਓਕੇ।